ਤੇ ਆਪਣੀ ਸਾਰੀ ਜ਼ਿੰਦਗੀ ਖੜਤੀ ਧਰਮ ਦੀ ਰਾਹ ਤੁਰ ਪਏ ਬੇਟਾ, ਸੱਚ ਦੀ ਰਾਹ ਤੁਰ ਪਏ। ਇਹ ਮੁੰਡੇ ਦਾ ਨਾਂ ਕੀ ਹੈ? ਅਜੀਤ ਸਿੰਘ ਆ ਜੀ ਦੇ ਪੂਰੀ ਪੂਰੇ ਦੇ ਵਿੱਚ ਗੋਲੀ ਲੱਗੀ। ਤੇ ਇਹ ਬਿਸਤਰ ਤੇ ਕਾਫੀ ਦੇਰ ਪਿਆ ਰਿਹਾ ਤੂੰ? ਹਾਂਜੀ ਹੈ, ਹਾਂਜੀ ਡੇਢ ਸਾਲ ਲੱਗ ਗਏ। ਸਾਲ ਹੈ, ਸਾਲ ਡੇਢ ਸਾਲ ਲੱਗ ਗਏ ਉਸ ਨੂੰ। शरेआम फायर मारी जांदे, गोली लगी है, टटी जांदे, लत्तां मारी जांदे। मैनूं ऐ दस बेटा, देखो मेरी तां जिंदगी आस ते विश्वास वाली कितनी आस है भाई? 5 साल दा समा सरकार इस विषय ते बनी है जी। अज तक मैं समझदा भी जिहड़ी नवीं भी इस ते बन गई उहने बयान भी नहीं लाया। नवीं जिहड़ी नवीं आ, 3 महीने हो गए जिहड़ा होण चाहीदा नूं, ते उहनां दा इक बयान भी नहीं आया इस विषय ते भी कुछ करना चाहुंदे। जे असीं मिल दी गल कीती आ, मेरा आया कि नहीं आया? सारा कुछ करके डीजी जिहड़ा वकील सी डीए ला दिता नवी सरकार च लग्या। सरकार नूं इह नहीं पता सी जिहड़ा अज तक उहनूं मतलब बचाउंदा आया कटहरे च खड़न तो बचाउंदा आया भी यह सही आ, सबूत दिंदा आया भी सही आ, उही उहनूं गलत साबित कर सकदा सी। अज पासे भी कीता ते उहदा और समां खराब होया, 2 महीने 2.5 महीने जिहड़ा अज मैं चल रहा 20 दिन 25 दिन उह समां खराब होया। मैं ते इस गल ते भी टका के लड़िया बेटा। वेखो मैं सारे पंजाब नाल गल करना चाहुंदा क्योंकि मेरे माँ प्यो तो उत्ते दी गल है, मेरे चानन मनारे नताणियां दे तान निमाणियां दे मान, मेरे गुरु दी गल ते इस राह ते सच दी राह ते तुरदे होए मैनू कदे कोई भै नहीं रहा, हमेशा सिर उच्चा रहा ते फखर है कि आपदे माँ प्यो दे दित्ते संस्कार मैं सच की राह तुर और सच की आवाज हक सच हकीकत बुलंद कर हमेशा लाए। अज 100 मन दुध च खट्टा पाने की कोशिश की जा रही, पंजाब के अमन मान नू तोड़न की कोशिश की जा रही है। सियासी तौर दे उत्ते मेरे पंजाबी भरावां दे मनां दे विच भै पा के, एक खास कम्यूनिटी दे मन दे विच भै पा के ध्रुवीकरण की कोशिश की जा रही है वोटां दी राजनीति खातर। ते तुसीं देख लो कि लोग किन्ने जागरूक ने, पंजाब दे लोग गुरु नूं किन्ने समर्पित ने, कि अगर बेअदबी का प्रयास होया तो उन्हां आप ही इंसाफ करता, उन्होंने दिखाता कि उन्होंने भरोसे योग्यता सिस्टम तो टुटी है। की कहा ने हुण जे 15 च कीता हुंदा ते कल वाला सानू देखना ना पैणा, सामना नहीं करना पैणा। मैं कहना जे 15 च सदा याफ्ता कीते हुंदे कोई होवे गुरु तो उत्ते तां नहीं कोई, समझ नहीं, जिन्हें ओछी वोटां दी राजनीति खातर पंजाबियों नूं पाड़न दी कोशिश कीती साडी पंजाबीयत दे उत्ते साड़ी ढाल दे उत्ते, असी उदों नहीं टुटे जदों मसा रंगण आया, असी उदों नहीं टुटे जदों अहमद शाह ली आया, अहमद शाह अब्दाली आया, ते जिन्हें उस पंजाबीयत नूं साडे एके नूं साडे आपसी भाईचारे नूं बाबे नानक दी दित्ती राह नूं सरबत दे भले नूं हैं वख वख भावें पहरावे होण पर असी इक उस पंजाबीयत दे उत्ते जिन्हें कान करन दी कोशिश कीती उन्होंने जो उदों सज़ा दिती होंगी और ऐसी सज़ा दिती होंगी इस जघन्य अपराध के लिए, इस मिथके किते हुए अपराध के लिए,
ਸਿਆਸੀ ਫਾਇਦਿਆਂ ਦੇ ਅਪਰਾਧ ਦੇ ਲਈ ਤੇ ਅੱਜ ਸਭ ਨੂੰ ਕੰਨ ਹੋ ਜਾਂਦੇ ਕੋਈ ਜ਼ੁਰਤ ਨਾ ਕਰਦਾ ਪੀੜੀ ਦਰ ਪੀੜੀ ਬੋਲੇ ਸੋ ਨਿਹਾਲ ਸੋਸੀਆ ਗਾਲ ਪੀੜੀ ਦਰ ਪੀੜੀ ਕੋਈ ਜ਼ੁਰਤ ਨਾ ਕਰਦਾ ਇਟ ਊਡ ਹੈਵ ਬੀਨ ਅ ਡੈਟਰੈਂਟ ਇੱਕ ਐਸੀ ਮਿਸਾਲੀ ਸਜ਼ਾ ਜਿਹੜੀ ਮੈਂ ਮੰਗਦਾ ਰਿਹਾ ਭਾਵੇਂ ਕੋਈ ਹੋਵੇ ਸਮਝੇ ਨਹੀਂ ਰਾਜ ਬਿਨਾ ਨਾ ਹੀ ਧਰਮ ਚਲੇ ਵਾਹਿਗੁਰੂ ਔਰ ਧਰਮ ਬਿਨਾ ਸਭ ਜਲੇ ਮਲੇ ਦਲੇ ਮਲੇ ਰਾਜ ਬਿਨਾ ਨਾ ਹੀ ਧਰਮ ਚਲੇ ਹੈ ਧਰਮ ਬਿਨਾ ਸਭ ਦਲੇ ਮਲੇ ਤੇ ਮੈਨੂੰ ਦੱਸੋ ਉਸ ਰਾਜ ਦਾ ਕੀ ਵਕਾਰ ਜਿਹੜਾ ਧਰਮ ਦੀ ਰੱਖਿਆ ਨਾ ਕਰ ਸਕੇ ਸ਼ਾਬਾਸ਼ ਨਵਜੋਤ ਸਿੰਘ ਜੀ ਤੁਸੀਂ ਅਸੀਂ ਮੇਰੀ ਮੇਰੀ ਗੱਲ ਨੂੰ ਪੂਰਾ ਹੋਣਾ ਨਹੀਂ ਭਾਜੀ ਮੈਂ ਤੁਸੀਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਊਂ ਇੱਕ ਇੱਕ ਚੀਜ਼ ਦਾ ਜਵਾਬ ਦਊਂ ਕਿਉਂਕਿ ਮੈਂ ਖੜਾ ਹੀ ਹਾਂ ਮੇਰੇ ਦਿਲ ਹਮੇਸ਼ਾ ਹੀ ਇਧਰ ਰਿਹਾ ਮੈਂ ਸਾਰਾ ਕੁਝ ਛੱਡਿਆ ਇਸ ਕਰਕੇ ਮੈਂ ਇਹ ਕਹਿਣਾ ਔਰ ਬਾਰੰਬਾਰ ਕਹਿਣਾ ਕਿ ਜੇ ਤੁਸੀਂ ਨੌਕਰੀ ਦੇਣੀ ਸੀ ਤਰਸ ਦੇ ਆਧਾਰ ਤੇ ਤੇ ਫਿਰ ਇਦੋਂ ਵੱਧ ਕਿਹਦੇ ਤੇ ਤਰਸ ਚਾਹੀਦਾ ਸੀ ਭਾਈ ਹੈ ਜਿਹਦੇ ਅੱਜ ਤੋਂ ਕਿੰਨੇ ਸਾਲ ਹੋ ਗਏ ਬੇਟਾ ਛੇ ਸਾਲ ਪਹਿਲਾਂ ਕਿੱਥੇ ਗੋਲੀ ਵੱਜੀ ਇੱਥੇ ਲੱਤ ਤੇ ਵੱਜੀ ਸਿੱਧੂ ਦੇ ਪਾਸੇ ਲੰਘੀ ਸੀ ਪੱਟਾਂ 'ਚ ਤੇ ਤੂੰ ਡਿੱਗ ਪਿਆ ਹੈ ਮੈਨੂੰ ਐਂ ਦੱਸੋ ਜੇ ਇਹਦੇ ਤੇ ਤਰਸ ਨਹੀਂ ਫਿਰ ਕਿਹਦੇ ਤੇ ਹਾਂ ਤਗੜੇ ਤਗੜੇ ਲੋਕਾਂ ਦੇ ਮੁੰਡਿਆਂ ਨੂੰ ਨੌਕਰੀਆਂ ਦੇਣੀਆਂ ਦੇਈ ਜਾਓ ਲੇਕਿਨ ਕਤਾਰ 'ਚ ਅਖੀਰ ਦੇ ਵਿੱਚ ਤਾਂ ਇਹ ਖੜੋਤਾ ਹੈ ਕੋਈ ਮਜ਼ਦੂਰ ਖੜੋਤਾ ਹੈ ਹੈਂ ਕੋਈ ਗੁਰੂ ਦਾ ਸਿੱਖ ਹੀ ਤਾਂ ਜਿਹਦੇ ਚੱਡੇ ਪਾਲੇ ਹੈਂ ਜਿਹਨਾਂ 'ਤੇ ਝੂਠੇ ਇਲਜ਼ਾਮ ਲਾਏ ਹੈਂ ਅਤੇ ਆਹ ਖੜੋਤਾ ਆਹ ਬੈਠਾ ਹੈ ਵੇਖੋ ਅੱਜ ਵੀ ਲੜ ਰਿਹਾ ਪਿਓ ਲੜ ਰਿਹਾ ਨਾ ਇਹੀ ਮੈਂ ਕਹਿੰਦਾ ਕਿ ਅੱਜ ਪੰਜਾਬ ਨੂੰ ਸੋਚਣਾ ਪਊ ਕਿ ਕਦ ਤੱਕ ਅਸੀਂ ਭ੍ਰਮਿਤ ਹੁੰਦੇ ਪਵਾਂਗੇ ਔਰ ਫਿਰ ਆਮ ਬੰਦਾ ਇੱਕ ਸਵਾਲ ਕਰਦਾ ਹੈ ਮੈਂ ਇਹਦੀ ਭਾਵਨਾ ਨੂੰ ਦੁਹਰਾਉਣਾ ਚਾਹੁੰਦਾ ਆਮ ਬੰਦਾ ਇੱਕ ਸਵਾਲ ਕਰਦਾ ਹੈ ਵੀ ਜੇ ਗੁਰੂ ਨੂੰ ਇਨਸਾਫ ਨਹੀਂ ਤਾਂ ਫਿਰ ਇੱਕ ਆਮ ਬੰਦਾ ਕਿਹੜੇ ਇਨਸਾਫ ਨੂੰ ਦੇਖੂਗਾ ਕਿਹੜੇ ਮਤਲਬ ਉਹਨੂੰ ਆਮ ਬੰਦੇ ਨੂੰ ਕੀ ਇਨਸਾਫ ਦਾ ਉਹ ਹੈ ਬਈ ਪੰਜਾਬ ਸਰਕਾਰ ਨੂੰ ਸੋਚਣਾ ਪਊਗਾ ਅੱਜ ਦੇਖੋ ਇਹ ਗੱਲਾਂ ਸਰਬੱਤ ਦੇ ਭਲੇ ਦੀਆਂ ਨੇ ਇਹ ਗੱਲਾਂ ਸੁਸ਼ਾਸਨ ਦੀਆਂ ਨੇ ਇਹ ਗੱਲਾਂ ਰਲ ਮਿਲ ਕੇ ਇਨਸਾਫ ਨੂੰ ਪਿੱਛੇ ਰੱਖਣ ਦੀਆਂ ਨਹੀਂ ਇਸ ਕਰਕੇ ਮੈਂ ਇੱਥੇ ਇਹਦੇ ਨਾਲ ਪੂਰੀ ਇਹ ਮਤਲਬ ਅਧੂਰੀ ਨਹੀਂ ਪੂਰੀ ਭਾਵਨਾ ਲੈ ਕੇ ਆਇਆ ਇਹਦੇ ਨਾਲ ਮੇਰੀ ਭਾਵਨਾ ਇਹਦੇ ਨਾਲ ਪੂਰੀ ਰਲਦੀ ਹੈ ਔਰ ਮੇਰੇ ਮਨ ਦੇ ਵਿੱਚ ਵੀ ਉਹੀ ਜਿਹੜੇ ਕਹਿੰਦੇ ਸੀ ਘੰਟਾ ਪਾਵਰ ਆ ਜੇ ਅੱਜ ਤਾਂ 3 ਮਹੀਨੇ ਹੋ ਗਏ ਕੀ ਸਿਰਫ ਪਾਵਰ ਕੁਰਸੀ ਨੂੰ ਲੈਣ ਵਾਸਤੇ ਮੰਗੀ ਜਾਂਦੀ ਹੈ ਵੀ ਸਾਨੂੰ ਕੁਰਸੀ ਮਿਲ ਜੇ ਕਿਹੜਾ ਘੰਟਿਆਂ 'ਚ ਕਹਿੰਦੇ ਘੰਟਿਆਂ 'ਚ ਹੱਲ ਕਰ ਦਿਆਂਗੇ ਅੱਜ 3 ਮਹੀਨੇ ਦਾ ਸਮਾਂ ਹੋ ਗਿਆ ਪਾਵਰ ਆਈਆਂ ਨੂੰ ਡਿਪਟੀ ਸੀਐਮ ਵੀ ਆ ਗ੍ਰਹਿ ਮੰਤਰੀ ਵੀ ਆ ਸਿਸਟਮ ਜਿਹੜਾ ਅੱਜ ਸਿਸਟਮ ਨੂੰ ਜਵਾਬ ਦੇਣੇ ਪੈਣੇ ਮੈਂ ਸਿਸਟਮ ਦਾ ਹਿੱਸਾ ਮੈਂ ਜਵਾਬ ਦੇਈ ਜਾਂਦਾ ਸਿੱਧੂ ਜੀ ਬੇਨਤੀ ਹੈ ਵੀ ਜੇ ਤੁਸੀਂ ਮੌਕਾ ਸੰਭਾਲ ਲੈਣਾ ਤਾਂ ਸਾਰੀ ਸੰਗਤ ਪੰਜਾਬ ਸਮਝੋ ਵੀ ਆਉਣ ਵਾਲਾ ਸਮਾਂ ਨਾ ਤੁਹਾਡੇ ਨਾਲ ਹੈ ਹੁਣ ਮੌਕਾ ਸੰਭਾਲ ਲਓ ਤੁਸੀਂ ਤੁਹਾਨੂੰ ਬਾਬੇ ਨਾਨਕ ਨੇ ਸ਼ਹੀਦਾਂ ਨੇ ਭੇਜਿਆ ਜੀ ਅਤੇ ਫਿਰ ਜਿਹੜਾ ਨਾ ਉਹ ਅਸੈਂਬਲੀ ਦੇ ਵਿੱਚ ਜਿਹੜੀ ਕੁਰਸੀ ਹੁੰਦੀ ਨਾ ਮੇਨ ਮੁੱਖ ਬਾਬਾ ਜੀ ਮੈਂ ਤੁਹਾਨੂੰ ਦੱਸਾਂ ਜਦੋਂ ਕਰਤਾਰਪੁਰ ਬਾਬਾ ਜੀ ਨੇ ਡਾਕੀਆ ਬਣਾ ਕੇ ਭੇਜਿਆ ਸੀ ਤੇ ਉਦੋਂ ਕਿਸੇ ਨੇ ਸੋਚਿਆ ਸੀ ਕਿ ਦਰ ਖੁੱਲ ਜਾਣਾ ਤੇ ਜੇ ਉਸ ਗੁਰੂ ਦੀ ਤਾਕਤ ਨੂੰ ਕੋਈ ਸਮਝਦਾ ਹੀ ਨਹੀਂ ਤਾਂ ਮੈਂ ਕੀ ਕਰਾਂ ਤੇ ਗੁਰੂ ਨੇ ਜੇ ਇਨਸਾਫ਼ ਕਰਾਉਣਾ ਹੋਵੇ ਤਾਂ ਪਲ ਦੇ ਵਿੱਚ ਨਾ ਕਰਾ ਲਏ ਉਹਨੇ ਤਾਂ 3-4 ਪੂਜਦੇ ਮੁੱਖ ਮੰਤਰੀ ਪੂਜਦੇ ਇਹਨਾਂ ਗੱਲਾਂ ਦੇ ਉੱਤੇ ਹੀ ਮੁੱਖ ਮੰਤਰੀ ਬਣੇ ਸੀ ਇਹਨਾਂ ਗੱਲਾਂ ਦੇ ਉੱਤੇ ਹੀ ਲੈ ਗਏ ਇਹ ਗੁਰੂ ਦਾ ਹੀ ਉਹ ਹੈ ਨਾ ਪ੍ਰਤਾਪ ਤੁਹਾਨੂੰ ਦੇ ਦੀ ਨਾ ਗੁਰੂ ਨੇ ਹਾਂਜੀ ਨਵਜੋਤ ਸਿੰਘ ਜੀ ਜਿਸ ਦਿਨ ਤੁਸੀਂ ਵਿਧਾਨ ਸਭਾ 'ਚ ਝੋਲੀਆਂ ਅੱਡੀਆਂ ਸੀ ਨਾ ਹਾਂਜੀ ਕੁਝ ਮੰਤਰੀਆਂ ਨੇ ਮੈਂ ਉਹਦੇ ਵਿੱਚ ਰੰਧਾਵਾ ਜੀ ਵੀ ਆ ਤੁਸੀਂ ਵੀ ਹਰਿਮੰਦਰ ਸਿੰਘ ਗਿੱਲ ਵੀ ਆ ਅਤੇ ਮਹਾਤ੍ਰਿਪਤ ਹਰਿਮੰਦਰ ਸਿੰਘ ਬਾਜਵਾ ਵੀ ਮੈਨੂੰ ਸਾਰਿਆਂ ਦੇ ਨਾਂ ਨੇ ਖਾਸ ਕਰਕੇ ਤੁਸੀਂ ਬਹੁਤ ਆਵਾਜ਼ ਚਾਹੁੰਦੇ ਰਹੇ ਅਤੇ ਲੋਕ ਸਿੱਧੇ ਵੇਖ ਕੇ ਇੰਨੇ ਖੁਸ਼ ਹੋ ਰਹੇ ਸੀ ਨਾ ਵੀ
एक कांग्रेस कुछ करेगी। कैप्टन की सौन खा तो थोड़ी सरकार लोगों ने लिया भी ये कुछ करे। पांच साल हो गए लोगों के पल कुछ नहीं पिया। जो तुम आने भी गुरु समर्थ है कैप्टन भी गया असं सीधे कहे गुटका उन्हें सहु लैके खाधी क्योंकि पहला जेडे पंथ के नाते जिन्होंने सरकार राज भाग लिया मैं सीधा ही कह दिना बादल का नाम लिया राज सिखा के नाल हुई जी कि एक उन्होंने आपका जुलमी इतिहास कायम करता। जेडे गुरु जी खातर सिख बैठे आवाज उठाई शांतमई तो वेखो उत्थे की सीगा अमृत वेला सी बाणी पढ़ रहे सिख बाणी पढ़द्या उहदे उत्ते उहनां दे इन्ना तशद्दुद होया जिहड़ा रह रब दा नाम। हुण मैं दसन लगा इक तरफ तुसीं उस गुरु दे अंग गुरु ने सानू सेवा बख्शी एक पालकी चो असीं जाके एक सिख दे घर रखे आ उहदे संबंध दे वी सानू ਉਹ ਸਜ਼ਾ ਦਿੱਤੀ ਇਹਨਾਂ ਨੇ ਵਾਰ ਵਾਰ ਬੁਲਾ ਕੇ ਸਾਨੂੰ ਜਲੀਲ ਕੀਤਾ ਤੇ ਲੋਕਾਂ ਨੇ ਇਹ ਆਸੀ ਲੋਕਾਂ ਨੂੰ ਵੀ ਇਹ ਸਰਕਾਰ ਕੈਪਟਨ ਜਿਹੜਾ ਹੱਥ 'ਚ ਗੁਟਕਾ ਲੈ ਕੇ ਸੌਂਹ ਖਾ ਰਿਹਾ ਵੀ ਇਹ ਕਰੂਗੀ ਬਾਕੀ ਤੁਹਾਡਾ ਤੁਸੀਂ ਵਿਧਾਨ ਸਭਾ 'ਚ ਆਵਾਜ਼ ਉਠਾਈ ਫਿਰ ਵੀ ਲੋਕਾਂ ਨੂੰ ਆਸ ਸੀ ਪਰ ਆਹ ਹੁਣ ਚਾਰ ਪੰਜ ਸਾਲ ਲੱਗਣ ਦੇ ਮੁਤਾਬਕ ਹੁਣ ਇਹਦੇ 'ਤੇ ਫਿਰ ਸਿਆਸਤ ਹੋ ਰਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ 'ਤੇ ਫਿਰ ਸਿਆਸਤ ਹੋ ਰਹੀ ਹੈ ਬਿਆਨ ਇਸੇ 'ਤੇ ਦਿੱਤੇ ਜਾ ਰਹੇ ਨੇ ਪਰ ਨਿਆਂ ਕੋਈ ਨਹੀਂ ਸਿੱਖਾਂ ਦੇ ਪੱਲੇ ਅਖੀਰ 'ਤੇ ਆ ਕੇ ਇਹਨੇ ਫੈਸਲਾ ਲਿਆ ਇੱਕ ਜੀ ਤੇ ਆਪਾਂ ਗੁਰੂ ਦੇ ਨਾਂ ਤੇ ਆਪਾਂ ਕੁਛ ਕਰੀਏ ਅਸੀਂ ਸਾਰਿਆਂ ਨੂੰ ਆਵਾਜ਼ ਦਿੰਦੇ ਆਓ ਭਾਈ ਗੁਰੂ ਦੇ ਨਾਂ ਤੇ ਆਪਾਂ ਕਰੀਏ ਸਾਡਾ ਗੁਰੂ ਜੇ ਗੁਰੂ ਪਿੱਛੇ ਨਹੀਂ ਅਸੀਂ ਕੁਛ ਕਰ ਸਕਦੇ ਤਾਂ ਫਿਰ ਅਸੀਂ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇ ਤਾਂ ਕੁਛ ਖਾਏ ਇਹ ਤਾਂ ਸਾਡਾ ਖਾਣਾ ਹਰਾਮ ਆ ਜੀ ਪਹਿਨਣਾ ਹਰਾਮ ਆ ਜੀ ਬਾਬਾ ਜੀ ਜੇ ਜ਼ੁਲਮ ਕਰਨਾ ਪਾਪ ਤੇ ਦਸਮ ਪਾਤਸ਼ਾਹ ਕਿਹਾ ਜ਼ੁਲਮ ਸਹਿਣਾ ਉਦੋਂ ਵੱਡਾ ਪਾਪ ਮੈਂ ਇਸ ਪਾਪ ਨੂੰ ਕਹਿ ਰਿਹਾ जागृत करिए आओ भाई फिर साडे नाल उही कुछ फिर कर रहे बारी नाल एक बाबा जी मीटिंग सो गुरु पातशाह ने जो कुरबानी दी पातशाह ने कौते वरदाए ने भाणे जिहड़ा इह अंग ना गुरु साहब यो पैरा गुरु ग्रंथ साहब जो पंजे पातशाह नौवे पातशाह ने कौतक भाव वरताया गुरु ग्रंथ साहब की आप बेदी लाख कह तो दें पर गुरु ग्रंथ साहब की कोई बेदी करने वाला कोई जमया नहीं दुनिया से यह तो पातशाही जी ग्राउंड ने आप ही शब्द रोज आदि कुरबानिया दे रहे हैं जे गुरु ग्रंथ साहब के जे सिख सके बदल के उस अकाली खोटीकार सरकार फैला नहीं किया तपो राजो नायक कुर्सी गई जे कैप्टन ने वायदा की घर गुटका फट के ते ओने पूरा नहीं किए हुए गए हूँ उन्होंने किन्नी कीमत है कैप्टन की ना उधर ना उधर का हूँ मिले चनी चनी मुख्यमंत्री तो तुम कहते थे भी सिद्धू वाले मुख्यमंत्री तो ने दोषियां शहीदां दे कातलां कर दोगे ना कानून मुताबिक ठहरे च मुख्यमंत्री सारा पंथ कौम पंजाब रहूगी सीमा तुम हो गए जे इत्थे इस करके आया भी जिहड़े साडे लीडर सी हैं और अगे भी रहणगे राहुल गांधी जी वो इत्थे आए सी और इत्थे आ के इन्हां नाल मुलाकात करके गए होर थां ते मुलाकात करके गए और मैनू हमेशा कहिंदे आ कि इह इंसाफ जरूर होना चाहीदा है। मैं उन्हां दे कहिण ते हमेशा आवाज़ चुकदा रहा और सच्ची गल पुछो मैनू ऐ लगता यार जे तो गुरु दे हो सके तो फिर तो नहीं तो कख दे नहीं है की है मैनू दसो ना असी गुरु नू मनफी कर दीए मैं विधानसभा च गया सी अपनी जिंदगी साडी जिंदगी च है की भाई नहीं मैनू जिदन निर्णा लैण की कोई ताकत हो ना तो मैं एक दिन ना पैन दिया बाबा जी मैं तुम्हें फिर कह रहा एक दिन ना पैन दिया मैं बार बार कहता रहा उदो भी कहता रहा हूं भी कहता रहा हालांकि मेरे ना नाराज हो जाते पर मैं कहना कि यह किसी पार्टी का मसला नहीं किसी एक बंदे का मसला नहीं ये मतलब सारी सृष्टि का मसला महाराज ये कोई हो चाहे जिथे धर्म की धर्म का सत्कार नहीं जिथे धर्म के सौदे हो उ मैं दसो
ਉੱਥੇ ਕੋਈ ਕਿਵੇਂ ਖੜੇ ਵਧਾਈ ਜਰਾ ਤੂੰ ਇਹ ਕਹਿ ਰਿਹਾ ਵੀ ਸਾਡੇ ਵਾਸਤੇ ਨਹੀਂ ਪੰਜਾਬ ਸਰਕਾਰ ਨੇ ਦਿੱਤੀ ਵਾਸਤੇ ਹੈ ਹੀ ਆ ਜੇ ਮਾਸਕ ਨਾ ਹੋਵੇ ਤਾਂ ਕਿਹਾ ਸੀ ਵੀ ਜੇ ਨਹੀਂ ਸਾਡੇ ਵਾਸਤੇ ਨਹੀਂ ਕਰ ਸਕਦੇ ਮੇਰੀ ਗੱਲ ਨੂੰ ਸੁਣੋ ਤੇ ਆ ਬਹਿ ਗਏ ਆ ਕੇ ਬਸਰ ਬਾਬਰ ਆਪਾਂ ਧਰਨਾ ਸ਼ੁਰੂ ਮੇਰੀ ਗੱਲ ਨੂੰ ਸੁਣੋ ਤੁਸੀਂ ਇੱਕ ਗੱਲ ਨੂੰ ਧਿਆਨ ਨਾਲ ਸਮਝੋ ਕਿ ਮੈਂ ਤੇ ਅੱਜ ਸਮਰਥਨ ਹੀ ਕਰਨ ਆਇਆ ਨਾ ਜੀ ਹਾਂਜੀ ਪੂਰੀ ਤਰ੍ਹਾਂ ਸਮਰਥਨ ਕਰਨ ਆਇਆ ਹੋਰ ਕੋਈ ਆਇਆ ਹੋਵੇ ਤੇ ਮੈਨੂੰ ਦੱਸੋ ਤੇ ਮੈਂ ਆਇਆ ਨਾ ਕਿਉਂਕਿ ਮੈਨੂੰ ਪਤਾ ਹੈ ਕਿਸੇ ਪਾਰਟੀ ਦਾ ਮਤਲਬ ਨਹੀਂ ਹੈ ਇਹ ਪੰਜਾਬੀਅਤ ਦਾ ਮਤਲਬ ਹੈ ਇੱਥੇ ਇੱਥੇ ਪੰਜਾਬ ਦਾ ਮਸਲਾ ਹੈ ਇੱਥੇ ਸਾਡੀ ਅਣਖ ਸਾਡੀ ਹੋਂਦ ਸਾਡੀ ਸਾਫੇ ਦਾ ਮਸਲਾ ਹੈ ਸਾਡੇ ਮਾਂ ਬਾਪ ਤੋਂ ਉੱਤੇ ਉਹੀ ਤੇ ਸਾਡੇ ਮਾਪੇ ਮੇਰੇ ਮਾਂ ਬਾਪ ਤੋਂ ਜਾਣ ਤੋਂ ਬਾਅਦ ਮੈਂ ਤੇ ਗੁਰੂ ਨੂੰ ਆਪਦਾ ਮਾਂ ਬਾਪ ਮੰਨਦਾ ਭਾਈ ਤੇ ਜਿਹੜਾ ਬੰਦਾ ਮਾਂ ਬਾਪ ਦਾ ਨਾ ਹੋਇਆ ਫਿਰ ਕਿਹਦਾ ਹੋਊ ਕਿਹਦਾ ਹੋਊ ਹੈ ਫਿਰ ਕਿਹਦਾ ਹੋਊ ਇਸ ਕਰਕੇ ਦੇਖੋ ਮੈਂ ਫਿਰ ਇਹ ਚੇਤਾ ਕਰਾਉਣ ਆਇਆ ਕਿ ਭਾਈ ਉੱਥੇ ਤੇ ਲੋਕਾਂ ਨੇ ਹੋਣ ਨਹੀਂ ਦਿੱਤੀ ਲੋਕ ਪਹਿਰੇਦਾਰ ਬਣੇ ਆ ਲੋਕਤੰਤਰ ਦੇ ਲੋਕ ਹੁਣ ਵੀ ਬਣ ਗਏ ਜੀ ਬਣ ਗਏ ਤੋਂ ਲੋਕਾਂ ਨੇ ਬਣਾ ਲਿਆ ਮਤਲਬ ਦੇਖੋ ਅਦਾਲਤਾਂ ਦੇ ਵਿੱਚ ਫੈਸਲੇ ਜਿਹੜੇ ਹੁੰਦੇ ਆ ਉਹ ਤਰਕ ਤੇ ਹੁੰਦੇ ਆ ਸਬੂਤਾਂ ਤੇ ਹੁੰਦੇ ਆ ਹੋਰਾਂ ਚੀਜ਼ਾਂ ਤੇ ਹੁੰਦੇ ਆ ਕਿਹੜਾ ਵਕੀਲ ਤੁਸੀਂ ਖੜਾ ਕਰਦੇ ਹੋ ਕੋਈ ਗੱਲ ਨਹੀਂ ਕੋਈ ਗੱਲ ਕਿਹੜਾ ਵਕੀਲ ਤੁਸੀਂ ਖੜਾ ਕਰਦੇ ਹੋ ਕਿਹਨੂੰ ਤੁਸੀਂ ਖੜਾ ਕਰਦੇ ਹੋ ਕੀ ਹੈ ਕੀ ਨਹੀਂ ਸਮਝੋ ਮੇਰੀ ਗੱਲ ਨੂੰ ਸਮਝੋ ਲੇਕਿਨ ਲੋਕਾਂ ਦੀ ਅਦਾਲਤ ਵੀ ਹੈਗੀ ਹਾਂਜੀ ਹਾਂਜੀ ਲੋਕਾਂ ਦੀ ਕਚਹਿਰੀ ਨੇ ਦੋ ਤਿੰਨ ਮੁੱਖ ਮੰਤਰੀ ਲਾਤੇ ਇਸੇ ਮੁੱਦੇ ਤੇ ਸੋ ਇਸ ਕਰਕੇ ਮੈਂ ਭਾਈ ਇਹ ਵੀ ਸਮਰਥਨ ਕਰਦਾ ਔਰ ਇਹ ਵੀ ਕਹਿੰਦਾ ਵੀ ਨੌਕਰੀ ਇਸ ਬੱਚੇ ਨੂੰ ਮਿਲਣੀ ਚਾਹੀਦੀ ਹੈ ਔਰ ਇੱਕ ਪ੍ਰਧਾਨ ਜਦੋਂ ਗੱਲ ਕਹਿੰਦਾ ਮੈਂ ਵੱਡਾ ਭਰਾ ਬਣ ਕੇ ਵੀ ਕਹਿੰਦਾ ਔਰ ਮੈਂ ਇਹ ਤੇਰੀ ਫਰਿਆਦ ਲੈ ਕੇ ਜਾਊਂ ਕੀ ਗੱਲ ਅਗਰ ਕਿਸੇ ਇਹਦੇ ਲਈ ਜਾ ਕੇ ਅਸੀਂ ਉਹੀ ਤੁਹਾਡੇ ਮੰਤਰੀਆਂ ਨੂੰ ਮਿਲੇ ਉਹੀ ਅੱਜ ਦੇ ਡਿਪਟੀ ਸੀਐਮ ਨੂੰ ਸਪੈਸ਼ਲ ਜਾ ਕੇ ਮਿਲਿਆ ਮੈਂ ਵੀ ਆਹ ਮੁੰਡਾ ਸਹੀ ਹੋ ਗਿਆ ਤੁਰਨ ਲੱਗ ਗਿਆ ਨੌਕਰੀ ਲਾ ਦਿਓ ਉਹੀ ਡਿਪਟੀ ਸੀਐਮ ਦਾ ਉਦੋਂ ਇਹ ਹੁੰਦਾ ਸੀ ਵੀ ਅਸੀਂ ਕਰ ਦਿਆਂਗੇ ਸਾਡੇ ਹੱਥ ਕੁਛ ਨਹੀਂ ਹੈ ਕਹਿੰਦਾ ਮੈਂ ਮਾਰਕਫੈਡ 'ਚ ਨੌਕਰੀ ਦੇ ਸਕਦਾ ਮੈਂ ਮੂੰਹ ਤੇ ਗੱਲ ਕਹਿਣ ਨੂੰ ਤਿਆਰ ਹਾਂ ਕਿੰਨੀ ਤਨਖਾਹ ਹੋਊਗੀ ਕਹਿੰਦਾ ਸੰਗਰੂਰ ਲਾ ਦੇਣਾ 8000 ਰੁਪਏ ਤਨਖਾਹ ਹੋਊਗੀ ਤੁਰਿਆ ਉਹ ਤਾਂ ਜਾਂਦਾ ਨਹੀਂ ਖਰੋੜੀਆਂ ਤੇ ਅੱਗੇ ਤੁਰਦਾ ਸੀ ਉਹ 8000 ਤਨਖਾਹ ਦੇ ਕੇ ਇਹਦਾ ਖਰਚਾ ਪੂਰਾ ਕਿੱਥੋਂ ਆਉਣਾ ਸੀ ਪਿੰਡ ਇਹਦਾ ਹੈਗਾ 70 ਕਿਲੋਮੀਟਰ 80 ਕਿਲੋਮੀਟਰ ਪਾਸੇ ਨਵਜੋਤ ਸਿੰਘ ਜੀ ਤੁਹਾਡੇ ਡਿਪਟੀ ਮੁੱਖ ਮੰਤਰੀ ਨੇ ਗੱਲ ਕਹੀ ਆ ਉਹਨਾਂ ਦੀ ਕਹੀ ਆ ਜ਼ਮਾਨੀ ਉਹ ਕਹਿੰਦੇ ਆ ਜੇ ਅਸੀਂ ਬੇਅਦਬੀ ਦਾ ਇਨਸਾਫ ਨਾ ਲੈ ਕੇ ਦਈਏ ਤੇ ਸਾਡੀ ਹਾਲਤ ਵੀ ਤਕਰੀਰਾਂ ਪਹਿਲੇ ਵਾਲੀ ਹਰ ਕੇ ਹੋਵੇ ਉਦੋਂ ਮਾੜੀ ਹੋਣੀ ਹੈ ਵੇਖੋ ਜਿਹੜਾ ਬੰਦਾ ਮੁੱਖ ਚੋਂ ਕਹਿੰਦਾ ਨਾ ਕੋਈ ਸ਼ੋਭ ਭਾਵਨਾ ਨਾਲ ਉਹਦਾ ਵਚਨ ਪੂਰਾ ਹੁੰਦਾ ਅਸੀਂ ਤੇ ਇਹ ਆਣੇ ਆ ਵੀ ਮਹਾਰਾਜ ਜੇ ਇਹਨਾਂ ਨੇ ਜਿਹੜੇ ਇੱਕ ਇਹ ਗੱਲ ਇਹਨਾਂ ਦੇ ਹੀ ਪੂਰੀ ਕਰ ਦਿਓ ਉਹਦੇ ਅਰਗੇ ਹੀ ਕਰ ਦਿਓ ਉਹਨਾਂ ਨੂੰ ਜੇ ਇਹਨਾਂ ਨੇ ਇੱਕ ਇਹ ਬਚਨ ਇਹਨਾਂ ਦਾ ਹੀ ਪੂਰਾ ਕਰ ਦਿਓ ਅਸੀਂ ਇਹੀ ਗੱਲ ਕਿਸੇ ਨੂੰ ਟਾਈਮ ਨਹੀਂ ਦਿੰਦਾ ਸੀ ਤੇ ਅੱਜ ਲੋਕਾਂ ਦੇ ਘਰਾਂ ਜੇ ਕਰ ਦਿੰਦੇ ਆ ਫਿਰ ਲੋਕ ਇਹਨਾਂ ਦੇ ਨਾਲ ਹੋਣਗੇ ਕਿਹੜੀਆਂ ਗੱਲਾਂ ਤੋਂ ਆਹੀ ਗੱਲਾਂ ਤੋਂ ਆ ਬੇਅਦਬੀ ਕਰਕੇ ਹੀ ਕਿਸੇ ਨੂੰ ਟਾਈਮ ਨਹੀਂ ਦਿੱਤਾ ਉਹਨੇ ਦੇਖਣ ਵਾਲੀ ਗੱਲ ਆ ਹੁਣ ਜੇ ਇੱਥੋਂ ਇਨਸਾਫ ਨਹੀਂ ਹੁੰਦਾ ਤੇ ਆ ਜਿਹੜੇ ਦਰਬਾਰ ਸਾਹਿਬ ਜਾਵੜਿਆ ਕਪੂਰਥਲੇ ਗਿਆ ਇਹ ਤਾਂ ਹੀ ਹੌਸਲਾ ਪਈ ਤਾਂ ਹੀ ਹੋਇਆ ਤੇ ਬਣੂਗਾ ਜੀ ਜੇ ਨਾਲ ਦੀ ਨਾਲ ਲੋਕਾਂ ਨੇ ਲਹਿਰ ਇਨਸਾਫ ਹੁੰਦਾ ਤੇ ਫਿਰ ਕਿਵੇਂ ਹੌਸਲਾ ਪਈ ਉਹ ਜੋ ਕੁਝ ਉੱਥੇ ਹੋਇਆ ਜੇ ਲੋਕਾਂ ਨੇ ਇਹ ਕੀਤਾ ਤੇ ਲੋਕਾਂ ਨੂੰ ਸਿਸਟਮ ਤੇ ਭਰੋਸੇਯੋਗ ਤਾਂ ਨਹੀਂ ਤਾਂ ਹੀ ਤੇ ਕਰੋਨਾ ਬਾਅਦ ਚ ਤਾਂ ਮੰਦਬੁੱਧੀ ਬਣ ਕੇ ਬਾਹਰ ਆਉਣਾ ਸੀ ਲੁਧਿਆਣੇ ਤੋਂ ਬੰਦਾ ਚੱਲ ਕੇ ਜਾਂਦਾ ਤਖਤ ਸਾਹਿਬ ਤੇ ਜਾ ਕੇ ਉੱਥੇ ਬੀੜੀ ਦਾ ਧੂਆਂ ਮਾਰਦਾ ਗ੍ਰਿਫਤਾਰੀ ਹੋਣ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕਹਿੰਦੀ ਵੀ ਮੰਦਬੁੱਧੀ ਆ ਕਪੂਰਥਲੇ ਵਾਲੇ ਚ ਵੀ ਬਿਆਨ ਬਹੁਤ ਘਟੀਆ ਆਈ ਜਾਂਦਾ ਉਸ ਪ੍ਰਸ਼ਾਸਨ ਦਾ ਕੀ ਆਈ ਜਾਂਦਾ ਕਿ ਚੋਰੀ ਕਰਨ ਆਇਆ ਸੀ ਤੁਸੀਂ ਲਾਸ਼ ਨੂੰ ਸਵਾਲ ਕੀਤਾ ਚੋਰੀ ਕਰਨ ਆਇਆ ਸੀ ਉਹਨੇ ਜਵਾਬ ਦਿੱਤਾ ਤੁਹਾਨੂੰ ਚੋਰੀ ਕਰਨ ਆਇਆ ਸੀ ਜਦੋਂ ਤੁਹਾਡੇ ਮਾਰ ਕੇ ਮੂਹਰੇ ਰੱਖ ਦੋ ਕਹਿੰਦੇ ਚੋਰੀ ਕਰਨ ਆਇਆ ਸੀ ਕਿਵੇਂ ਮਾਰਤਾ ਇਹ ਘਟੀਆ ਗੱਲਾਂ ਜਿਹੜੀਆਂ ਇਹ ਲੋਕਾਂ ਨੂੰ ਉਧਰ ਤੋਰ ਰਹੀਆਂ ਕਾਨੂੰਨ ਹੱਥ ਚ ਲੈਣ ਵਾਲੇ ਕਹਿੰਦੇ ਨਾ ਕਾਨੂੰਨ ਦੇ ਹੱਥ ਲੰਬੇ ਆ ਪਰ ਸਾਨੂੰ 6 ਸਾਲਾਂ ਤੋਂ ਕਾਨੂੰਨ ਦੇ ਹੱਥ ਦਿਸੇ ਨਹੀਂ ਨਿਕਲੇ ਨਹੀਂ ਦਿਸੇ ਲੰਬੇ ਦਾ ਦੂਰ ਦੀ ਗੱਲ ਇੱਕ ਨਵਜੋਤ ਸਿੰਘ ਜੀ ਜੇ ਤੁਸੀਂ ਜਾਣੇ ਨਾ ਸਾਡੇ ਹੱਥ ਵਸ ਕੁਛ ਨਹੀਂ ਜੀ ਨਹੀਂ ਨਹੀਂ ਮੇਰੇ ਹੱਥ ਵਸ ਜੇ ਦੇਖੋ ਜੇ ਹੱਥ ਵਸ ਹੀ ਕੁਝ ਨਾ ਹੁੰਦਾ ਤੇ ਵਾਜਾ ਚੱਕਦੇ ਜੋ ਜਿੰਨਾ ਅਖਤਿਆਰ ਦਿੱਤਾ ਹੈ ਉਹਨਾਂ ਅਖਤਿਆਰ ਵਰਤਿਆ ਜਿੰਨਾ ਅਖਤਿਆਰ ਜਿੰਨਾ ਜਿੰਨੀ ਤਾਕਤ ਦਿੱਤੀ ਆ ਉਦੋਂ ਵੱਧ ਵਰਤਿਆ ਆਪਦੀ ਆਪਦੇ ਉਹਦੇ ਉਹਦੇ ਦਾਅ ਤੇ ਲਾ ਕੇ ਵਰਤਿਆ ਭੁਗਾ ਭੁਗਾ ਮਾਰ ਕੇ ਵਰਤਿਆ ਠੀਕ ਹੈ ਕਿ ਨਹੀਂ ਉਹ ਔਰ ਮਤਲਬ ਆਪਣੀ ਸੀਮਾ ਤੋਂ ਬਾਹਰ ਜਾ ਕੇ ਵਰਤਿਆ ਲੇਕਿਨ ਮੇਰੇ ਕੋਲ ਤੇ ਐਡਮਿਨਿਸਟ੍ਰੇਟਿਵ ਪਾਵਰ ਹੈ ਨਹੀਂ ਜੀ ਮੈਂ ਤੇ ਇੱਕ ਪਾਰਟੀ ਦਾ ਪ੍ਰਧਾਨ ਆ ਜਨਰਲ ਸੈਕਟਰੀ ਲਾ ਸਕਦਾ ਸੰਗਠਨ ਬਣਾ ਸਕਦਾ ਲੇਕਿਨ ਇਹ ਇਹ ਜਿਹੜੀਆਂ ਚੀਜ਼ਾਂ ਨੇ ਇਹਦਾ ਮੈਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਦਾ ਲੋਕਾਂ ਦਾ
ਲੋਕਾਂ ਦਾ ਜਿਹੜਾ ਬਲਬਲਾ ਹੈ ਉਹਨਾਂ ਦੀ ਆਤਮਾ ਦੀ ਆਵਾਜ਼ ਕਿਉਂਕਿ ਇਹ ਆਤਮਾ ਤੇ ਆਧਾਰਿਤ ਹੈ ਉਹਨੂੰ ਬੁਲੰਦ ਕਰ ਸਕਦਾ ਮੈਂ ਕਰ ਰਿਹਾ ਔਰ ਕਰਦਾ ਰਹੂੰਗਾ ਔਰ ਅਖੀਰ ਤੱਕ ਮੈਂ ਗੁਰੂ ਦਾ ਕੁੱਕਰ ਹੋ ਕੇ ਰਹੂੰ ਕਿਉਂਕਿ ਮੇਰੀ ਵਫਾ ਉਹਦੇ ਨਾਲ ਅਸੀਂ ਵੀ ਵਾਜਾਂ ਬੁਲੰਦ ਕਰੀ ਜਾਂਦੇ ਦੇਖੋ ਨਵਜੋਤ ਸਿੰਘ ਜੀ ਤੁਸੀਂ ਤੁਹਾਡੇ ਤੁਹਾਡੇ ਐਮ ਐਲ ਏ ਕਰਕੇ ਤੇ ਇਹ ਇਸ ਟਾਈਮ ਜਿਹੜਾ ਚੰਨੀ ਮੁੱਖ ਮੰਤਰੀ ਆ ਤੁਹਾਡੇ ਹੱਥ ਸਾਰਾ ਕੁਛ ਆ ਚੰਨੀ ਚੰਨੀ ਅੱਜ ਤੁਸੀਂ ਪਾਸੇ ਕਰ ਸਕਦੇ ਹੋ राहुल जी राहुल साहब इत्थे चन्नी साहब नूं राहुल जी ने लाया जी मुख्यमंत्री लाया उन्होंने मुख्यमंत्री राहुल जी ने लाया चन्नी साहब नूं जी जले रल मिल के इस लड़ाई नूं डिफ्यूज कर रहे कि बचे है जो इन्होंने कहा जो मैं कहा जो भाई इस पाक पवित्र पाक पवित्र गुरु जिन्हें सानू पीढ़ी दर पीढ़ी सेध देनी है जे इहदे ते सियासत हो मैं करतारपुर गया सी कोई सियासत की थी लखां लोगों ने ताने चुके क्या कुछ ते असंभव सी जिहड़ा वो गुरु ने संभव किया थोड़ी अरदासां ने संभव किया तुसीं याद रखना ये तीन चार जिन्हें भी है ना सफाया होना सारिया का और फिर एक दिन पंजाब ने साफ होके उभरना ये गुरु की मर्जी है मेरी गल याद रखना ऐतकी ये पवित्र धरती गुरुआं पीरां दी धरती अपना वारिस आप चुनेगी गुरु चुनवाएगा मेरी गल याद रखना मैं इत्थे ही खत्म करदा इस गल नूं ये अपना वारिस खुद चुनेगी और वक्त आ गया ना मैं डरां ना मैं झुकां जदों मैनूं पता है भी मैं सच दे मार्ग ते कंडे भी होणगे मैं तुर जूं समझा नहीं नैतिकता नाल मैं कोई समझौता नहीं करदा ਉਹਦਿਆਂ ਦਾ ਮੈਨੂੰ ਕੋਈ ਲਾਲਚ ਨਹੀਂ ਮੈਨੂੰ ਤਾਂ ਇੱਕ ਇੱਕੋ ਹੀ ਉਹ ਹੈ ਉਦੋਂ ਵੀ ਜਦੋਂ ਕਿਹਾ ਸੀ ਅੰਮ੍ਰਿਤਸਰ ਛੱਡਦੇ ਸਿੱਧੂ ਅਤੇ ਸਿੱਧੂ ਨੇ ਐਮ ਪੀ ਗਿਰੀਆਂ ਅਤੇ ਮੰਤਰਾਲੇ ਛੱਡਦੇ ਅੰਮ੍ਰਿਤਸਰ ਨਹੀਂ ਛੱਡਿਆ ਅਤੇ ਮੈਂ ਅੱਜ ਵੀ ਗੁਰੂ ਦਾ ਕੁੱਕਰ ਹਾਂ ਉਹਦੇ ਦਰ 'ਤੇ ਹਾਂ ਅਤੇ ਉਹਦੇ ਦਰ ਦਾ ਹੀ ਵਫ਼ਾਦਾਰ ਰਹੂੰ ਬਾਕੀ ਕੱਖ ਨਹੀਂ ਚਾਹੀਦਾ ਮੈਨੂੰ ਇੱਕ ਗੱਲ ਹੋਰ ਇੱਕ ਆਪਾਂ ਸਾਰਿਆਂ ਨੂੰ ਪਤਾ ਵੀ ਬੇਅਦਬੀ ਜਿਹੜੀ ਕਰਾਈ ਆ ਸਰਸੇ ਵਾਲੇ ਨੇ ਕਰਾਈ ਆ ਅੱਜ ਵੀ ਤੁਹਾਡੀ ਪਾਰਟੀ ਦੇ ਨੁਮਾਇੰਦੇ ਐਮ ਐਲ ਏ ਬਣੇ ਹੋਏ ਆ ਕੁਛ ਕੁ ਬੰਨ ਦੀ ਇੱਛਾ ਰੱਖਦੇ ਆ ਅੱਜ ਵੀ ਉਹਦੇ ਡੇਰੇ 'ਤੇ ਜਾ ਕੇ ਵੋਟਾਂ ਮੰਗਦੇ ਆ ਜਾਂ ਤੁਹਾਨੂੰ ਦੋਸ਼ੀਆਂ ਦੀ ਕਤਾਰ 'ਚ ਖੜਾ ਦੇਖੋ ਵੀ ਦੋਸ਼ੀਆਂ ਦੀ ਕਤਾਰ 'ਚ ਹੈ ਤਾਂ ਦੋਸ਼ੀ ਹੈ ਅਤੇ ਫਿਰ ਵੋਟਾਂ ਮੰਗਣਾ ਉਹ ਰਾਜਨੀਤੀ ਨਹੀਂ ਤਾਂ ਹੋਰ ਕੀ ਹੈ ਜੀ ਸਾਡੇ ਲਈ ਤਾਂ ਪੂਰਾ ਦਾਗ ਹੀ ਆ ਉਹ ਭਾਵੇਂ ਪੂਰੇ ਪੰਜਾਬ 'ਚ ਕਿਉਂ ਨਾ ਹੋਵੇ ਪੂਰੇ ਦੇਸ਼ 'ਚ ਕਿਉਂ ਨਾ ਹੋਵੇ ਉਹਦਾ ਡੇਰੇ ਦਾ ਪੈਰੋਕਾਰ ਜਾਂ ਡੇਰਾ ਸਾਡੇ ਲਈ ਤਾਂ ਦਾਗ ਹੀ ਹੈ ਨਾ ਸਾਡੇ ਲਈ ਤਾਂ ਦੋਸ਼ੀ ਹੈ ਅਤੇ ਕਾਂਗਰਸ ਸਰਕਾਰ ਇਸ 'ਤੇ ਕਿਉਂ ਨਹੀਂ ਕਹਿੰਦੀ ਗਈ ਵੀ ਉਹ ਤੂੰ ਭਾਈ ਉਹਨਾਂ ਦੇ ਡੇਰੇ ਗਿਆ ਹੀ ਕਿਉਂ ਮੀਟਿੰਗ ਰੱਖਣੀ ਆ ਉਹ ਡੇਰੇ ਤੋਂ ਬਾਹਰ ਵੀ ਰੱਖੀ ਜਾ ਸਕਦੀ ਆ ਗੱਲਬਾਤ ਵੋਟਾਂ ਮੰਗਣੀਆਂ ਧਰਮਸ਼ਾਲਾ ਬਣੀਆਂ ਕੋਈ ਹੋਰ ਬਣੇ ਉੱਥੇ ਜਾ ਕੇ ਮੰਗ ਲਓ ਜ਼ਰੂਰੀ ਉਹਦਾ ਡੇਰਾ ਚਾਹੁੰਦਾ ਬੇਟਾ ਜੋ ਕਿਹਾ ਇਹ ਆਵਾਜ਼ ਪੂਰੀ ਦੁਨੀਆਂ 'ਚ ਬੁਲੰਦ ਕਰ ਦਿਓ ਬੁਲੰਦ ਇਹ ਸੱਚ ਦੀ ਆਵਾਜ਼ ਆ ਇਹ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਦਾ ਜੈਕਾਰ ਬਸ ਜੈ ਜੈਕਾਰ ਧਰਮ ਦੀ ਹੈ ਯਥਾ ਧਰਮਾ ਤਥਾ ਵਿਜੇ ਜਿੱਥੇ ਧਰਮ ਹੋਊ ਜਿੱਤ ਉੱਥੇ ਹੀ ਹੋਊ ਉੱਥੋਂ ਪਰੇ ਜਾ ਨਹੀਂ ਸਕਦੀ ਜਿੱਤ ਇਸ ਕਰਕੇ ਇਹਦਾ ਪੂਰਾ ਹੰਗਾਰਾ ਭਰ ਦਿਓ ਇਹਨੂੰ ਪੂਰੀ ਦੁਨੀਆਂ ਦੇ ਵਿੱਚ ਇਸ ਆਵਾਜ਼ ਨੂੰ ਬੁਲੰਦ ਕਰ ਦਿਓ ਵਾਹਿਗੁਰੂ ਜੀ ਕਾ ਖਾਲਸਾ ਮੈਂ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਵਿਸ਼ਵਾਸ ਨਹੀਂ ਖੋਇਆ ਪੰਜਾਬੀਆਂ ਦਾ ਜਿੱਦਣ ਵਿਸ਼ਵਾਸ ਚ ਲੈ ਗਿਆ ਸਮਝ ਲਓ ਨਵਜੋਤ ਸਿੱਧੂ ਮਰ ਗਿਆ ਮਰਦਾ ਮਰਜੂ ਕਦੇ ਦਰੋਹ ਨਹੀਂ ਕਰੂੰ ਪੰਜਾਬੀਆਂ ਨਾਲ ਕਦੇ ਝੂਠ ਨਹੀਂ ਬੋਲੂ ਪੰਜਾਬੀਆਂ ਨਾਲ ਕਦੇ ਔਰ ਮੈਂ ਸਭ ਕੁਝ ਤਿਆਗ ਦੂੰ ਲੇਕਿਨ ਮੈਂ ਗੁਰੂ ਦਾ ਦਰ ਨਹੀਂ ਤਿਆਗੂ ਉਹਦਾ ਲੜ ਨਹੀਂ ਛੱਡੂ ਤੁਸੀਂ ਸਿੱਖਾਂ ਜਾ ਕੇ ਬੈਠਣ ਵਾਲੇ ਵੀ ਤਾਂ ਹੀ ਹੋਏ ਆ ਆਹ ਗੱਲ ਕਰਨ ਜੋਗਰੇ ਵੀ ਤਾਂ ਹੀ ਆ ਨੇ ਹੁਣ ਇਹਦਾ ਤਾਂ ਸਵਾਲ ਪੁੱਛੇ ਜਾਣੇ ਜੀ ਪੁੱਛਣਗੇ ਲੋਕ ਪੁੱਛਣਗੇ ਅਦਾਲਤ ਲੋਕ ਅਦਾਲਤ ਦਾ ਮਤਲਬ ਲੋਕਾਂ ਨੇ ਪੁੱਛਣੇ ਆ ਹੁਣ ਜਿਹੜੇ ਜਿਹੜੇ ਇਹਨਾਂ ਨੇ ਕੀਤੀਆਂ ਵਾਅਦੇ ਕੀਤੇ ਉਹ ਸਾਰਿਆਂ ਨੂੰ ਪੁੱਛੇ ਜਾਣਗੇ ਜੀ ਵਾਹਿਗੁਰੂ ਸਾਫ ਜੀ ਨਾ ਮੰਨਦੇ ਸਿੱਧੀਆਂ ਪੁੱਛਾਂਗੇ ਅਸੀਂ ਸਾਰਾ ਕੁਝ ਪਤਾ ਦੋਸ਼ੀ ਕਰਾਉਣ ਵਾਲੇ ਪਿੰਡ ਦੇ ਪੁੱਛਣਗੇ ਹੁਣ ਤਾਂ ਹਾਂਜੀ ਉਹ ਵੈਟਨਾ ਸੋ ਜੀ ਜੇ ਫਿਰ ਅੱਖ ਚੱਕ ਪਾ ਕੇ ਆਖ ਤੇਰੀ ਕੀ ਫਰਿਆਦ ਹੈ ਕਿਉਂਕਿ ਅਸਲੀ ਹੱਕਦਾਰ ਤੂੰ ਹੈ ਨਿਆਂ ਦਾ
ਅਸੀਂ ਤਾਂ 6 ਸਾਲ ਦੇ ਕਹੀ ਜਾਂਦੇ ਆ ਜਦੋਂ ਐਨ ਕਟਹਿਰੇ ਚੋਂ ਬਾਹਰ ਆ ਕੇ ਅਗਲੇ ਕਹਿ ਦਿੰਦੇ ਆ ਨਾ ਵੀ ਉੱਥੇ ਧਰਨਾਕਾਰੀਆਂ ਨੇ ਹਮਲਾ ਕੀਤਾ ਤੇ ਕਾਨੂੰਨ ਉੱਤੇ ਠੱਪਾ ਲਾ ਕੇ ਦਿੰਦਾ ਵੀ ਹਾਂ ਤੁਹਾਨੂੰ ਆਹ ਬੇਲ ਮਿਲ ਗਈ ਆ 2022 ਦੀਆਂ ਚੋਣਾਂ ਤੱਕ ਪੱਕੀ ਤਾਂ ਉਦੋਂ ਫਿਰ ਇਹ ਕਾਨੂੰਨ ਦੇ ਵਿਸ਼ਵਾਸ ਦੀ ਨੇ ਆਹ ਤਾਂ ਤੰਗ ਲੈ ਕੇ ਲਾਇਆ ਜੀ ਆ ਜਸਟਿਸ ਫੋਰ ਸੇਲ ਆ ਇਹਨੂੰ ਖਰੀਦਣ ਵਾਲਾ ਚਾਹੀਦਾ ਤਾਂ ਮੁੱਲ ਪਾਉਣ ਵਾਲਾ ਚਾਹੀਦਾ ਉਹ ਪੈਂਦਾ ਤੇ ਉਹ ਅਗਲਾ ਵੇਚਦੇ ਆ ਬਾਕੀ ਜਿਹੜੇ ਸਸਪੈਂਡ ਹੋਏ ਸੀ ਅਫਸਰ ਇੱਥੇ ਬਹਿਬਲ ਦੇ ਵਿੱਚ ਬਿਕਰਮਜੀਤ ਐਸ ਪੀ ਸਸਪੈਂਡ ਸੀਗਾ ਹਾਂਜੀ ਹਾਂ ਨਾਮਜ਼ਦ ਸੀਗਾ 10 ਤਰੀਕ ਦਸੰਬਰ ਦੀ ਕੋਰਟ ਨੇ ਪਾਈ ਸੀ ਜਿਹਦੇ ਵਿੱਚ ਫੈਸਲਾ ਆਉਣਾ ਸੀ ਉਦੋਂ ਪਹਿਲਾਂ ਬਹਾਲਾ ਜੋ ਨੌਕਰੀ ਤੇ ਆ ਹਾਂਜੀ